ਦੱਸਦਾ ਸ਼ਰਾਬ ਕੌਰ ਦੇ ਪੀ ਕੇ ਜਿਹੜਾ ਡੰਗ ਮਾਰਦਾ ਵਿਚਾਲੇ ਮੌਰ ਦੇ ਖੜੀ ਲਾਣ ਦਾ ਮੁਕੱਦਮੇ ਤੇ ਹਾੜੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਜਿਹੜਾ ਹੱਥ ਨੇ ਥੋੜੀ ਜੀ ਛੱਕ ਕੇ ਸੌ ਜਾਂਦਾ ਪਰ ਛਾਤੇ ਨਾਲ ਟੱਕ ਕੇ ਨਹੀਂ ਦੇਖਦਾ ਉਹ ਮੂੰਹ ਤੋਂ ਪੱਲਾ ਚੱਕ ਕੇ ਰਾਤ ਕਿੰਨੀ ਕੁ ਰਹੀ ਕਿੰਨੀ ਨੰਗੀ ਆ ਉਹਦੇ ਵਾਸਤੇ ਦਵਾਈ ਇਹ ਚੰਗੀ ਹੈ ਜਿਹਨੂੰ ਲੜਨ ਮਾਂ ਤੇ ਭੈਣ ਘਰੇ ਆਏ ਨੂੰ ਭਰਾ ਲੱਤੀ ਲੈਣ ਉੱਤੋਂ ਤੀਵੀਂ ਦੇ ਖੌਂਸੜੇ ਪਹਿਣ ਨਿੱਤ ਮੁੰਡਾ ਤੋਂ ਪਟਾਉਂਦਾ ਦਾੜੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਜਿਹਦੇ ਘਰ ਪ੍ਰਵਾਹਣੀਆਂ ਨੇ ਪਾਣੀ ਦੀ ਕਾਫੀ ਆਮਦਨ ਹੈ ਲੋਹੜੀ ਤੇ ਨਿਮਾਣੀ ਦੀ ਦੁੱਧ ਦਹੀਂ ਤੇ ਦਾਣਿਆਂ ਦੀ ਨਹੀਂ ਤੰਗੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਚੰਗੀ ਹੈ। ਜਿਹੜਾ ਸੁਬਹ ਤੋਂ ਸ਼ਾਮ ਤੱਕ ਪੀਵੇ ਗੁੱਲ ਕਰ ਲਏ ਅਕਲ ਦੇ ਦੀਵੇ ਉਹ ਤਾਂ ਰੱਬ ਦੇ ਆਸਰੇ ਜੀਵੇ ਫਿਰ ਵੱਜਦੀ ਮਖੌਲੀਆਂ ਦੀ ਤਾੜੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਡੰਗ ਜਿਸ ਨੂੰ ਨਮੂਣੀਆਂ ਜਾਵੇ ਬੱਖੀ ਦੁਫੇ ਸਾਂ ਖਿੱਚ ਮਾ ਆਵੇ ਉਹ ਤਾਂ ਤੁਰਤ ਬਰਾਂਡੀ ਮੰਗਾਵੇ ਕੁੜੀ ਜਾਂਦਾ ਕਿ ਵਕਤ ਨੂੰ ਸੰਗੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਚੰਗੀ ਹੈ। ਜਿਹਨੂੰ ਕਸਰਤ ਸਧਾਰੀ ਹੋ ਜੇ ਕੁੱਤਾ ਵੱਢ ਜੇ ਜਾਂ ਕੀੜਾ ਛੋ ਜੇ ਕੰਮ ਕਰਨੋ ਦਿਮਾਗ ਖੜੋ ਜੇ ਪਲ ਪਲ ਪਿੱਛੋਂ ਲੈਂਦਾ ਗਵਾੜੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਇਹਨੂੰ ਪੀ ਕੇ ਨਹੀਂ ਲੱਗਦੀ ਸਰਦੀ ਪਰ ਵਰਤੋਂ ਨਾ ਕੱਢ ਕੇ ਘਰ ਦੀ ਬਿਨਾਂ ਨੰਬਰੀ ਖਰਾਬੀਆਂ ਕਰਦੀ ਜਿਹੜਾ ਲਾ ਕੇ ਜ਼ੁਕਾਮ ਜਾਂਦਾ ਖੰਘੀ ਆ ਉਹਦੇ ਵਾਸਤੇ ਦਵਾਈ ਇਹ ਚੰਗੀ ਹੈ। ਖੜਾ ਹੋਵੇ ਜਵਾਨ ਪਹਿਰੇ ਉੱਤੇ ਵੀ ਜਿਹਦੇ ਆਸਰੇ ਤਮਾਮ ਹੋਣ ਸੁੱਤੇ ਵੀ ਲਾਮੀ ਫਿਰ ਦਿਲ ਟੇਰੇ ਕੁੱਤੇ ਵੀ ਜਾਂਦੇ ਲੁੱਟਣ ਨੂੰ ਮੌਕਾ ਤਾੜੀ ਹੈ ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਓਕੇ ਜੀ।